आड़ी रकान शीशे मूहे आए नहीं कोई कम हथ ला ला पर इन्हू तो आया भी कड़ा मां देखती हैगी ना तेन कम नहीं कहते सर तेन पट्टिया पाने लगी रही है कम हथ ला लिया कर किसी मम्मी वो ना कम तो मैं करता थी ताई तो मैं सिर पहुँ लगी थी ना कपड़े तो नाले पे है तेरी मां तो होगी आके सिव्या चुन मम्मी कपड़े तो ना तुम हो कहा थी भी एक दिन छट के धो लिया करो मैं देखो ता नहीं धोए है नाले मम्मी तुम ना मैंने जो मर्जी कह लिया करो तुम ना मेरी मम्मी तक ना जाया करो मैं जमा चगन नहीं लगता कम कर लिया कर फिर नहीं बोलती तेरी मां तो मर गई तेनू मेरे पले पा गई आ कंडे बीज गए और चुगने मैनू पैण गए नाले मेरे मूहे ना जद जवान जी ना लड़ाया कर आ जड़िया बोदरिया बाह के हटिया ना मार के लफेड़ा खलियार दू सारे है मैं कोई गल नहीं मम्मी जे तुसी कहने हो ना ता मैं कपड़े रोज धो दे करूंगी ना एक दिन मैं कह की दिता तेन तो बहाना चाहिए सी ना कम करन दा चल जा तो कपड़े नाले चादर पईया चक के वह धोला आप तो मर गया तो जमीन सारी आपकी धी दे ना करा गया कंडे बीज गया मेरी जान नू सियापा सारे चक ले हुण रहना नहीं चाहिए कपड़ा कोई भी धोते बिना ठीक है गर्मी बहुत है इन्हें कपड़े सुकन गए इन्हें मैं रोटी खा ला भुख लग रही है गर्मी है बहुत हुई पई है ना बह गई आ गए थक गई बड़ा काम करे मम्मी मैं तो ना मशीन च कपड़े पा के आई थी सुकने फिर उन्होंने सुकने भी पाए आंदी मैं कहा चल इन्हें मैं रोटी खाया अम्मा भुख लग रही थी ना रोटी नु तड़के भुख लगी तेन रोटी हजे मैं भी खानी है जे 10 मिनट रोक के खा लेंगी तो की तेरी जान निकल लगी है चल कोई ना मम्मी फिर मैं कपड़े सुकने पाए आनी है फिर खा लूंगी सारा दिन खान च ध्यान रहिंदा है काम वाले पासे नहीं ध्यान रहिंदा सारा दिन ओ खा लिया ओ खा लिया काम छड्ड के बचाले आ गई खाण ले मम्मी तुसी किधर चले हो आ गई तू मैं तो डीक डीक के तेन हूँ चली सी ना चार कपड़े सी तेन तो कपड़ा नहीं फड़ लिया हूँ मैं जाया मैं अद्धा घंटा तेरी चाची के मड़ा जाके आनी कम मम्मी रोटी दे जाते मैं मेरे आई तो खा ली मैं हूँ मुड़े आनी अद्धे घंटे च बस मम्मी सोनू की पता किन्ना टाइम लग जाए उत्ते देखे तो मैंने रोटी दे के चले जाते एक तो जो कि जाना हो तू नहीं टोकन हटती मगर आवाज मारनी मारनी है जे मेरा काम ना बना ना साव ला ली आपका तेरा बनूगी मम्मी इन्ना मैं तो कुछ कहा भी नहीं है मैं तो एक रोटी मंगी थी हूँ जवान ना लड़ा मेरे नाल रोटी टाइम सिर तू नहीं खाती कसूर मेरा कड़ी जानी है जे एक दिन रोटी लेट खा लेंगी ना कोई नहीं तू मरने लगी कोई गल नहीं मम्मी मैं तो रोटी लेट खा लूंगी जिथे जाना है ना तुसी जायो सारा मेरा ही कसूर है बैठ तो आए जानी है जे मैं बाली थकी हुन्नी है आए कर जड़े कपड़े छां च पए अंदर उन्होंने धुप्पे सुका दे ते जदों धुप्पो सुक्क गए ना रंग ना उड जे उन्होंने चक के छावे कर दी मम्मी उपर ना धुप्प बहुत हैगी बाद च मैं आप ही कर दूंगी फिर लग गई जमाल लड़ाउणा मैं तेरा ही फायदा करती है भी मुड़ के धुप्प च तुरी फिरेंगी लोग कहणगे मां प्यो बारी नूं सारा दिन धुप्प च तुरी फिरदी है चली गए मैं तेरा ही फायदा करती है तेरा मैनू बहुत ख्याल है पर तू तो मैनू ही समझदी है कोई ना मम्मी जिवें तुसी कह रहे हो ना मैं उवें कर दूंगी धुप्पे जाने कपड़े चल चंगा मैं जानी है मैं तो अगे बथेरी लेट होगी भुख इन्नी लगी पई है मम्मी नूं तां ई वी नहीं वी दो रोटियां दे दे उत्तों जिंदा ला गई वी बंदा पानी पूनी तां पी ले किन्ना टाइम हो गया घंटा हो गया मेरा तो भुख ना बुरा हाल हो गया पानी भी नहीं लिया है भी मैं बोतले ले ला पानी टूटी तो पी लिया पानी कितना पानी गर्म पिया पीता भी नहीं जा रहा पानी उत्तर आप मिट्टी इन्नी नहीं कर गया मम्मी फिर कहूगी पोचा झाड़ू नहीं लाया है
ਹੁਣ ਤਾਂ ਭੁੱਖ ਲੱਗੀ ਹੋਈ ਆ। ਰੱਬਾ ਮੇਰੇ ਤੋਂ ਇਹੋ ਜਿਹਾ ਕੀ ਕਸੂਰ ਹੋ ਗਿਆ ਜਿਹੜੇ ਤਾਂ ਮੇਰੇ ਇੰਨੇ ਮਾੜੇ ਲੇਖ ਲਿਖਤੇ। ਮੇਰੇ ਤੋਂ ਇਹੋ ਜਿਹਾ ਕੀ ਹੋ ਗਿਆ ਜਿਹੜਾ ਮੇਰੇ ਤੋਂ ਮੋੜ ਮੋੜ 'ਤੇ ਇਮਤਿਹਾਨ ਲੈ ਰਿਹਾ। ਹੇ ਰੱਬਾ ਜੇ ਤਾਂ ਕਿਸੇ ਦੇ ਮਾਂ ਬਾਪ ਲਿਜਾਣੇ ਆ ਨਾ ਤਾਂ ਔਲਾਦ ਨੂੰ ਵੀ ਨਾਲ ਹੀ ਲੈ ਕੇ ਜਾਇਆ ਕਰ। ਮੈਨੂੰ ਪਤਾ ਰੱਬਾ ਮਾਂ ਬਾਪ ਤੋਂ ਬਿਨਾਂ ਜ਼ਿੰਦਗੀ ਕੱਢਣੀ ਕਿੰਨੀ ਪਹਾੜ ਵਰਗੀ ਲੱਗਦੀ ਆ। ਹੁਣ ਤਾਂ ਨਾ ਜੀ ਹੋਵੇ ਨਾ ਮਰ ਹੋਵੇ, ਹੁਣ ਤਾਂ ਇਹ ਲੱਗਦਾ ਵੀ ਸਰੀਰ ਤਾਂ ਹੈ ਹੀ ਨਹੀਂ, ਇਕੱਲੀ ਆਤਮਾ ਹੀ ਰਹਿ ਗਈ। ਕੋਈ ਨਿਕਲਦਾ ਨਹੀਂ ਘਰੋਂ ਬਾਹਰ, ਘਰ ਹੈ ਵੀ ਹੈ ਕਿ ਨਹੀਂ ਹੈਗਾ। ਭਾਬੀ ਮੈਂ ਤੁਹਾਡਾ ਗੁਆਂਢੀ ਹੈ ਗੁਰਦੀਪ ਸਿੰਘ, ਦਰਵਾਜ਼ਾ ਖੋਲੋ ਭਾਈ। ਆਪਣੀ ਮੰਮੀ ਨੂੰ ਕਹਿ ਦਿਓ ਵੀ ਐਤਕੀ ਮੈਂ 10 ਦਿਨ ਜਿਹੜਾ ਠੇਕਾ ਉਹ ਲੇਟ ਦਊਂਗਾ। ਕੋਈ ਨਾ ਚਾਚਾ ਜੀ, ਮੈਂ ਨਾ ਸੁਨੇਹਾ ਲਾ ਦੂੰਗੀ ਮੰਮੀ ਨੂੰ। ਚਾਚਾ ਜੀ ਮੈਂ ਤਾਂ ਨਾ ਤੁਹਾਨੂੰ ਪਾਣੀ ਵੀ ਨਹੀਂ ਪੁੱਛ ਸਕਦੀ, ਉਹ ਨਾ ਮੰਮੀ ਜਿੰਦਾ ਲਾ ਗਈ ਅੰਦਰ। ਧੀਏ ਮੈਂ ਤਾਂ ਘਰ ਤੋਂ ਹੀ ਆਇਆ, ਚੱਲ ਪਾਣੀ ਦੀ ਤਾਂ ਮੈਨੂੰ ਕੋਈ ਲੋੜ ਨਹੀਂ ਹੈ। ਧੀਏ ਤੇਰੇ ਜਿੰਦਾ ਲੱਗਿਆ ਹੋਇਆ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਪੈ ਜੇ ਤਾਂ ਤੂੰ ਕੀ ਕਰੇਂਗੀ? ਚਾਚਾ ਜੀ ਮੈਨੂੰ ਇੰਨੀ ਲੋੜ ਤਾਂ ਪੈਂਦੀ ਨਹੀਂ ਹੈਗੀ, ਉਹ ਮੰਮੀ ਨਾ ਗਵਾਂਢੀਆਂ ਦੀ ਗਈ ਹੈ, ਰੋਟੀ ਪਾਣੀ ਤਾਂ ਮੈਂ ਖਾ ਲਿਆ ਸੀਗਾ ਅੰਦਰ। ਬੇਟਾ ਕਰਮਜੀਤ ਮੈਂ ਤੁਹਾਨੂੰ ਛੋਟੀ ਹੁੰਦੀ ਨਹੀਂ ਜਾਣਦਾ, ਤੇਰੇ ਪਾਪਾ ਨਾਲ ਮੇਰੀ ਬਹੁਤ ਪੁਰਾਣੀ ਯਾਰੀ ਦੋਸਤੀ ਹੈ, ਮੇਰਾ ਬੇਟਾ ਤੁਹਾਡੇ ਘਰ ਆਉਣਾ ਜਾਣਾ ਰਹਿੰਦਾ ਹੈ। ਮੈਂ ਇਹ ਵੀ ਜਾਣਦਾ ਚੰਗੀ ਤਰ੍ਹਾਂ ਵੀ ਤੇਰੀ ਮੰਮਾ ਤੇਰੇ ਨਾਲ ਕਿਹੋ ਜਿਹਾ ਬਿਹੇਵ ਕਰਦੀ। ਕਰਮਜੀਤ ਬੇਟਾ ਤੂੰ ਮੈਨੂੰ ਝੂਠ ਬੋਲਦੀ ਹੈ, ਤੈਂ ਰੋਟੀ ਖਾਧੀ ਨਹੀਂ, ਤੇਰਾ ਚਿਹਰਾ ਉਤਰਿਆ ਪਿਆ ਹੈ। ਜੇ ਬੇਟਾ ਹੋ ਸਕੇ ਤਾਂ ਮੈਂ ਘਰੋਂ ਰੋਟੀ ਲਿਆ ਕੇ ਦੇ ਦੇਵਾਂ ਤੈਨੂੰ, ਐਵੇਂ ਭੁੱਖੀ ਨਾ ਰਹੀ। ਬੇਟਾ ਤੇਰੀ ਮੰਮੀ ਦਾ ਕੀ ਪਤਾ ਉਹ ਕਦੋਂ ਆਵੇ, ਮੈਂ ਰੋਟੀ ਘਰ ਤੋਂ ਲੈ ਆਉਂਦਾ, ਸੰਗ ਨਾ ਮੇਰਾ ਪੁੱਤ। ਨਹੀਂ ਚਾਚਾ ਜੀ ਮੈਂ ਨਾ ਰੋਟੀ ਨਹੀਂ ਖਾਣੀ, ਉਹਦਾ ਨਾ ਮੈਂ ਕੋਠੇ ਦੇ ਕੱਪੜੇ ਧੋ ਕੇ ਆਈ ਤੀ ਤਾਂ ਲੱਗ ਰਿਹਾ ਹੈਗਾ ਤੁਹਾਨੂੰ ਐਂ ਜੀ, ਮੈਂ ਤਾਂ ਰੋਟੀ ਸਵੇਰੇ ਹੀ ਖਾ ਲਈ ਤੀ। ਉਹ ਤਾਂ ਪਤਾ ਨਹੀਂ ਤੂੰ ਝੂਠ ਕਿਉਂ ਬੋਲਦੀ ਹੈ, ਮੈਂ ਤੇਰੀ ਮਜਬੂਰੀ ਨੂੰ ਸਮਝ ਸਕਦਾ ਹਾਂ, ਰੱਬ ਨੇ ਪਤਾ ਨਹੀਂ ਤੇਰੇ ਲੇਖਾਂ ਵਿੱਚ ਇੰਨੇ ਦੁੱਖ ਕਿਉਂ ਲਿਖੇ ਨੇ। ਪੁੱਤ ਤੇਰੇ ਪਾਪਾ ਕਹਿੰਦੇ ਹੁੰਦੇ ਸੀਗੇ ਮੇਰੀ ਧੀ ਦਾ ਖਿਆਲ ਰੱਖੀ, ਪਰ ਧੀਏ ਤੇਰੀ ਮਾਂ ਦਾ ਸੁਭਾਅ ਅੱਖਰਾ ਹੋਣ ਕਰਕੇ ਮੈਂ ਤਾਂ ਤੇਰਾ ਧਿਆਨ ਵੀ ਰੱਖ ਸਕਦਾ, ਧੀਏ ਮੈਨੂੰ ਮਾਫ਼ ਕਰੇ। ਨਹੀਂ ਚਾਚਾ ਜੀ ਮੰਮੀ ਦਾ ਨਾ ਬਹੁਤ ਧਿਆਨ ਰੱਖ ਦੇਣਗੇ ਮੇਰਾ, ਤੁਹਾਨੂੰ ਐਵੇਂ ਹੀ ਲੱਗਿਆ। ਕਰਮਜੀਤ ਕਿੱਥੇ ਬੇਟਾ, ਮੈਨੂੰ ਸਾਰਾ ਪਤਾ ਹੈ, ਪਤਾ ਨਹੀਂ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਹੈ, ਉਹ ਇੰਨਾ ਕੁਛ ਤੈਨੂੰ ਬੋਲਦੀ ਹੈ ਤੂੰ ਫਿਰ ਵੀ ਸਹਿਨ ਕਰਕੇ ਹੋਈ ਵੀ ਇਹ ਕਹੀ ਜਾਂਦੀ ਹੈ। ਬੇਟਾ ਮੈਂ ਤਾਂ ਤੇਰਾ ਧਿਆਨ ਵੀ ਰੱਖ ਸਕਦਾ। ਚਲੋ ਬੇਟਾ ਠੀਕ ਹੈ ਫਿਰ ਮੈਂ ਚੱਲਦਾ ਹੈ ਨਾ। ਵੀਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਹੋਰ ਵੀਰ ਜੀ ਕਿਵੇਂ ਆਏ ਸੀ? ਭੈਣ ਜੀ ਮੈਂ ਤਾਂ ਨਾ ਠੇਕੇ ਬਾਰੇ ਆਇਆ ਸੀਗਾ, ਮੈਂ ਠੇਕਾ ਐਤਕੀ 10 ਕੁ ਦਿਨ ਲੇਟ ਦਊਂਗਾ। ਅੱਛਾ ਅੱਛਾ, ਚਲ ਵੀਰ ਜੀ ਫਿਰ ਕਿੱਡੀ ਕੁ ਗੱਲ ਹੈ, ਕੋਈ ਗੱਲ ਨਹੀਂ, ਨਾਲੇ ਵੀਰ ਜੀ ਅਜੇ ਚਾਹ ਪਾਣੀ ਪੀਕੇ ਵਗ ਜੇ। ਭੈਣ ਜੀ ਚਾਹ ਪਾਣੀ ਤਾਂ ਬਸ ਮੈਂ ਇੱਥੋਂ ਘਰੋਂ ਹੀ ਆਇਆ ਸੀਗਾ ਜੀ, ਮੈਂ ਕਿਤੇ ਕੰਮ ਜਾਣਾ ਅਤੇ ਚਾਹ ਦੀ ਲੋੜ ਦੀ ਭੈਣ ਜੀ। ਠੀਕ ਹੈ ਵੀਰ ਜੀ। ਚੱਲ ਨਹੀਂ ਅੰਦਰ, ਇੱਥੇ ਖੜੀ ਕੀ ਕਰਦੀ ਹੈ? ਤੈਨੂੰ ਕਿੰਨੀ ਵਾਰੀ ਕਿਹਾ ਵੀ ਜਦੋਂ ਮੈਂ ਘਰੇ ਨਾ ਹੋਵਾਂ ਗੇਟ ਨਾ ਖੋਲਿਆ ਕਰ, ਰਾਹ ਜਾਂਦੇ ਨਾ ਗੱਪਾਂ ਮਰੀ ਜਾਂਦੀ ਹੈ, ਨਹੀਂ ਸ਼ਰਮ ਤੈਨੂੰ ਭੋਰਾ ਵੀ? ਉਹ ਤਾਂ ਚਾਚਾ ਜੀ ਬੈਲਾਂ ਮਰੀ ਜਾਂਦੇ ਸੀ ਮੰਮੀ, ਮੈਂ ਤਾਂ ਗੇਟ ਖੋਲਦਾ ਸੀ। ਆਹੋ ਪਤਾ ਹੈ ਤੇਰਾ, ਤੂੰ ਦਿੱਤਾ ਹੋਣਾ ਘਰ ਦਾ ਸਾਰਾ ਭੇਤ ਵੀ ਮੰਮੀ ਮੇਰੇ ਨਾਲ ਕੀ ਕੁਛ ਕਰਦੀ ਹੈ, ਕਹਿਤਾ ਹੋਣਾ ਮੈਨੂੰ ਰੋਟੀ ਨਹੀਂ ਦੇ ਕੇ ਗਈ ਅੱਜ, ਇਹੋ ਜਿਹਾ ਤੈਨੂੰ ਮੌਕਾ ਚਾਹੀਦਾ ਤੈਨੂੰ। ਕੰਮ ਚੋਟੀ ਸਾਰਾ ਦਿਨ ਕੰਮ ਤੋਂ ਤਾਂ ਇੱਥੇ ਗੱਲਾਂ ਤਾਂ ਕਿਹੜੇ ਵੇਲੇ ਦੀਆਂ ਮਰੀ ਜਾਂਦੀਆਂ, ਤੂੰ ਮੈਂ ਕਦੋਂ ਦੀ ਦੇਖੀ ਜਾਂਦੀ ਹੈਗੀ ਨਾ, ਤੂੰ ਦੱਸਿਆ ਵੀ ਕੀ ਕੀ ਕਹਿੰਦਾ ਸੀ ਚਾਚਾ, ਕੀ ਕਿਹਾ ਚਾਚੇ ਨੇ ਦੱਸਿਆ? ਮੈਂ ਤਾਂ ਮੰਮੀ ਕੋਈ ਗੱਲ ਨਹੀਂ ਕਰੀ, ਮੈਂ ਲੈ ਫੇਰ ਕੇ ਮੈਂ ਕੋਈ ਗੱਲ ਨਹੀਂ ਕਰੀ, ਮੈਂ ਕਿੱਥੋਂ ਦੇਖਣ ਲੱਗੀ ਆ ਕਿਹੜੇ ਵੇਲੇ ਦੀਆਂ ਗੱਲਾਂ ਕਰੀ ਜਾਂਦੀ ਆ ਤੂੰ ਖੜੀ ਉੱਥੇ। ਉਹ ਤਾਂ ਮੰਮੀ ਠੇਕੇ ਦੀ ਗੱਲ ਕਰਨ ਆਈ ਸੀ, ਮੈਂ ਤਾਂ ਖੜੀ ਸੀ ਨਾ। ਠੇਕੇ ਦੀ ਗੱਲ ਤੇ ਇੰਨਾ ਟਾਈਮ ਲੱਗਦਾ, ਠੇਕੇ ਤਾਂ ਮੈਨੂੰ ਵੀ ਕਹਿ ਕੇ ਗਿਆ, ਉਹ 1 ਮਿੰਟ ਹੀ ਲੱਗਿਆ ਤੇ ਤੂੰ ਕਿਹੜੇ ਵੇਲੇ ਦੀਆਂ ਗੱਲਾਂ ਮਾਰੀ ਜਾਂਦੀ ਆ ਬਾਹਾਂ ਕਰ ਕਰਕੇ ਉਹਦੇ ਨਾਲ। ਅੰਦਰ ਚੱਲ, ਤੈਨੂੰ ਅੰਦਰ ਤਾਂ ਨਹੀਂ ਪਤਾ, ਹਰ ਚਾਚਾ ਤਾਲਾ ਖੋਲ ਲਾਂਦੇ ਕਿਰਾ ਮੈਨੂੰ। ਮੈਂ ਕੋਈ ਗੱਲ ਨਹੀਂ ਕਰੀ ਮੰਮੀ, ਸੋਨੂੰ ਹੀ ਲੱਗੀ ਜਾ ਰਿਹਾ।
ਕੰਨੀ ਆ ਪਰੌਂਠਾ ਜਿਹੜਾ ਤੂੰ ਕਹਿੰਦੀ ਆ ਨਾ ਮੈਂ ਤੜਕੇ ਦੀ ਨਹੀਂ ਖਾਧੀ ਦਿਨ ਦੀ ਰੋਟੀ ਦੀ ਗੱਲ ਕਰਦੇ ਤੂੰ ਰਾਤ ਦੀ ਰੋਟੀ ਨਹੀਂ ਦੇਣੀ ਮੈਂ ਚੱਲ ਕਰੋ ਤੇ ਰੋਟੀ ਨਾ ਨਾ ਮੰਮੀ ਨਾ ਫੇਰ ਪਤਾ ਲੱਗੂਗਾ ਚੱਲ ਅੱਛੀ ਮੰਮੀ ਨਾ ਕਰੋ ਏ ਮੰਮੀ ਮੰਮੀ ਗੇਟ ਖੋਲੋ ਮਾਂ ਮਰ ਗਈ ਤੇਰੀ ਮੈਨੂੰ ਤੱਤ ਲਾ ਗਈ ਖੋਲ ਦੋ ਮੰਮੀ ਦੇ ਕੀ ਭੁੱਖ ਲੱਗੀ ਏ ਖੋਲ ਦੋ ਮੰਮੀ ਨਹੀਂ ਖੋਲਦੀ ਦੋ ਚਾਰ ਘੰਟੇ ਬੈਠੀ ਰਹਿਣ ਦੇ ਇਹਨੇ ਬੜਾ ਦਿਮਾਗ ਖਰਾਬ ਕੀਤਾ ਵਧੀਆ ਟਿਕੀ ਰਹੂਗੀ ਓਹੋ ਖੋਲਤਾ ਹੋਇਆ ਮੰਮੀ ਮੰਮੀ ਖੋਲ ਦੋ ਦਰਵਾਜ਼ਾ ਦੇਖੀ ਅੱਗੇ ਤੋਂ ਨਹੀਂ ਮੈਂ ਕਿਸੇ ਨਾਲ ਵੀ ਗੱਲ ਕਰਦੀ ਮੰਮੀ ਖੋਲ ਦੋ ਮੰਮੀ ਦੇਖੀ ਭੁੱਖ ਲੱਗੀ ਆ ਖੋਲ ਦੋ ਹੁਣ ਤਾਂ ਦਰਵਾਜ਼ਾ ਮੰਮੀ ਹੁਣ ਤਾਂ ਦੋ ਤਿੰਨ ਘੰਟੇ ਹੋ ਗਏ ਆ ਗਈ ਹੋਣੀ ਅਕਲ ਟਿਕਾਣੀ ਖੋਲ ਹੀ ਦਿੰਦੀ ਆ ਖੜਕਾਈ ਜਾਂਦੀ ਹੈ ਦਰਵਾਜ਼ਾ ਖੋਲ ਦੋ ਮੰਮੀ ਨਾ ਮੈਨੂੰ ਐਂ ਦੱਸ ਹੁਣ ਅੱਗੇ ਤੋਂ ਖੋਲੇਂਗੇ ਗੇਟ ਕਿਸੇ ਨੂੰ ਨਾ ਮੰਮੀ ਮੈਂ ਤਾਂ ਨਾ ਕਿਸੇ ਨਾਲ ਨਹੀਂ ਗੱਲ ਕਰਦੀ ਗਲਤੀ ਹੋ ਗਈ ਮੈਨੂੰ ਦੇਖੀ ਪਿਆਸ ਬਹੁਤ ਲੱਗੀ ਹੈ ਮੰਮੀ ਪਾਣੀ ਦੇ ਦੇ ਨਾਲੇ ਰੋਟੀ ਖਾਣੀ ਆ ਗਈ ਹੁਣ ਅਕਲ ਟਿਕਾਣੇ ਅੱਜ ਤੋਂ ਬਾਅਦ ਜੇ ਕਿਸੇ ਨੇ ਤੈਨੂੰ ਗੱਲਾਂ ਮਾਰਦੀ ਦੇਖ ਲਈ ਜਾਂ ਗੇਟ ਦੇਖ ਲਿਆ ਖੁੱਲਿਆ ਮੈਂ ਨਾ ਘਰੇ ਹੋਵਾਂ ਤਾਂ ਹਿਸਾਬ ਲਾ ਲਈ ਤੇਰੀਆਂ ਲੱਤਾਂ ਵੱਢ ਕੇ ਇੱਥੇ ਪਾ ਦੂੰ ਮੰਜੇ ਤੇ ਨਹੀਂ ਮੈਂ ਤਾਂ ਕਿਸੇ ਨੂੰ ਨਹੀਂ ਗੇਟ ਖੋਲਦੀ ਚੱਲ ਪੀ ਲੈ ਪਾਣੀ ਪੂਣੀ ਜਾ ਖਾ ਲੈ ਰੋਟੀ ਜਾ ਕੇ ਠੀਕ ਹੈ ਮੰਮੀ ਸਰਜੀਤੋ ਨੇ ਸਲਾਹ ਤਾਂ ਠੀਕ ਦਿੱਤੀ ਹੈ ਕਰ ਹੀ ਦਈਏ ਵਿਆਹ ਇਹਦਾ ਘਰੇ ਵੀ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ ਇੰਨੀ ਉਮਰ ਹੋਈ ਪਈ ਹੈ ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ ਆਹ ਤੇ ਭਰਾ ਨਾਲ ਫੋਨ 'ਤੇ ਗੱਲ ਕਰਕੇ ਨਾ ਰਹਿ ਕਰਦੀ ਉਹਦੇ ਨਾਲ ਹੈਲੋ ਸਤਿ ਸ਼੍ਰੀ ਅਕਾਲ ਵੀਰੇ ਹਾਂ ਹੋਰ ਠੀਕ ਹੋ ਘਰੇ ਸਾਰੇ ਠੀਕ ਨੇ ਹਾਂ ਹਾਂ ਵੀਰੇ ਠੀਕ ਹਾਂ ਅਸੀਂ ਵੀ ਅਤੇ ਮੈਂ ਤਾਂ ਵੀਰੇ ਤੇਰੇ ਨਾਲ ਇੱਕ ਰਾਏ ਕਰਨੀ ਸੀ ਹਾਂ ਮੈਨੂੰ ਨਾ ਇੱਥੇ ਗਵਾਂਢਣ ਨੇ ਦੱਸ ਪਾਈ ਹੈਗੀ ਰਿਸ਼ਤੇ ਬਾਰੇ ਇਹਦੇ ਅਤੇ ਉਹ ਕਹਿੰਦੀ ਵੀ ਮੁੰਡਾ ਸ਼ਰਾਬੀ ਹੈ ਅਤੇ ਵੀਰੇ ਮੈਂ ਤਾਂ ਐਂ ਕਹਿੰਦੀ ਸੀ ਵੀ ਚੰਗੀ ਗੱਲ ਹੈ ਜੇ ਮੁੰਡਾ ਸ਼ਰਾਬੀ ਹੈ ਤਾਂ ਹਾਂ ਹਾਂ ਨਹੀਂ ਨਹੀਂ ਵੀਰੇ ਆਪਾਂ ਵਿਆਹ ਕਿਹੜਾ ਕਰਨਾ ਆਪਾਂ ਤਾਂ ਸਮਝੌਤਾ ਕਰਨਾ ਜ਼ਮੀਨ ਆਏਗੀ ਨਾ ਇਹਦੇ ਆਹੀ ਤਾਂ ਸਿਆਪਾ ਹੈ ਆਹੀ ਤਾਂ ਸਿਆਪੇ ਬੀਜ ਗਿਆ ਉਹ ਮਰਨ ਲੱਗਿਆ
ਨਹੀਂ ਵੀਰੇ, ਸ਼ਰਾਬੀ ਕਬਾਬੀ ਤਾਂ ਠੀਕ ਹੈ, ਨਾਲੇ ਉਹਨੂੰ ਤਾਂ ਸ਼ਰਾਬ ਤੱਕ ਮਤਲਬ ਹੈ, ਅਤੇ ਜੇ ਕੋਈ ਹੋਰ ਰਿਸ਼ਤਾ ਲੱਭਾਂਗੇ ਉਹ ਜ਼ਮੀਨ ਨੂੰ ਜੱਫੇ ਪਾਊਗਾ। ਨਹੀਂ ਨਹੀਂ ਵਿਆਹ ਤਾਂ ਆਪਾਂ ਕਰਾਂਗੇ ਹੀ, ਆਨੰਦ ਕਾਰਜ ਕਰਾਂਗੇ, ਹਾਂ ਸਾਰਾ ਕੁਛ ਉਹ ਤਾਂ ਕਰਨਾ ਹੀ ਹੈ। ਨਹੀਂ ਨਹੀਂ ਵੀਰੇ, ਇਹ ਗੱਲ ਤਾਂ ਉਹਨਾਂ ਨਾਲ ਖੋਲ੍ਹਾਂਗੇ, ਨਾਲੇ ਘਰ ਜਮਾਈ ਰੱਖਾਂਗੇ ਆਪਾਂ ਉਹਨੂੰ, ਅਤੇ ਨਾਲੇ ਜੇ ਮੈਂ ਕੁੜੀ ਵਿਆਹ ਕੇ ਉੱਥੇ ਤੋਰਤੀ ਤਾਂ ਮੇਰੇ ਘਰ ਦਾ ਕੰਮ ਕੌਣ ਕਰੂੰ? ਨਾਲੇ ਤਾਂ ਮੈਂ ਤੋਂ ਘਰ ਦਾ ਕੰਮ ਕਰਾਉਣਾ, ਅਤੇ ਨਾਲੇ ਫਿਰ ਅਗਲਾ ਜੇ ਕੁੜੀ ਵਿਆਹ ਕੇ ਉੱਥੇ ਤੋਰਤੀ ਤਾਂ ਅਗਲਾ ਜ਼ਮੀਨ ਨੂੰ ਵੀ ਜੱਫੇ ਪਾਊ, ਜ਼ਮੀਨ ਲੈ ਕੇ ਜਾਊ, ਜ਼ਮੀਨ ਖੁੰਝ ਜੂ ਮੇਰੇ ਹੱਥੋਂ। ਹਾਂ ਇਹ ਗੱਲ ਆਪਾਂ ਕਰਨੀ ਹੈ ਪਹਿਲਾਂ। ਠੀਕ ਹੈ ਠੀਕ ਹੈ, ਹਾਂ ਵੀਰੇ ਚੰਗਾ। ਦੇਖ ਕੁੜੀਏ, ਤੇਰਾ ਲੱਗੀ ਆ ਮੈਂ ਵਿਆਹ ਕਰਨ, ਤੇ ਨਾ ਨੁੱਕਰ ਜੀ ਨਾ ਕਰੀ, ਨਾਲੇ ਵਿਆਹ ਤਾਂ ਹੁਣ ਕਰਨਾ ਹੀ ਹੈ, ਤੇ ਨਾਲੇ ਘਰ ਜਮਾਈ ਰੱਖਾਂਗੇ, ਤੇ ਜੇ ਮੈਂ ਤੈਨੂੰ ਵਿਆਹ ਕੇ ਤੋਰਤੀ ਤਾਂ ਫਿਰ ਮੇਰੇ ਘਰ ਦਾ ਕੰਮ ਕੌਣ ਕਰੂ? ਮੰਮੀ ਮੈਂ ਨਹੀਂ ਵਿਆਹ ਕਰਵਾਉਣਾ। ਤੇ ਨਾ ਲੋਕਾਂ ਤੋਂ ਗੱਲਾਂ ਕਰਵਾਉਣੀਆਂ ਮੈਂ, ਲੋਕ ਕਹਿਣਗੇ ਵੀ ਮਤੇਰ ਮਾਂ ਸੀ, ਬੁੜੀ ਕਰ ਲਈ ਘਰੇ, ਵਿਆਹੀ ਨਹੀਂ। ਮੰਮੀ ਲੋਕਾਂ ਦਾ ਕੀ ਹੈ, ਲੋਕ ਤਾਂ ਬੋਲੀ ਹੋ ਜਾਂਦੇ ਆ, ਨਾਲੇ ਦੇਖੀ ਜਿਹਦੇ ਨਾਲ ਮੇਰਾ ਵਿਆਹ ਕਰੋਗੇ ਪਤਾ ਨਹੀਂ ਉਹ ਬੰਦਾ ਕਿਹਾ ਜਿਹਾ ਹੋਣਾ, ਆਪਣਾ ਵੀ ਰਹਿਣਾ ਔਖਾ ਕਰ ਦੂਗਾ ਉਹ ਤਾਂ ਜੇ ਨਾ ਚੱਜਦਾ ਹੋਇਆ। ਤੂੰ ਇਹ ਟੈਨਸ਼ਨ ਨਾ ਲੈ, ਅਸੀਂ ਜਿਹੜਾ ਭਾਲਾਂਗੇ ਨਾ ਚੰਗਾ ਹੀ ਭਾਲਾਂਗੇ ਦੇਖ ਕੇ, ਅਤੇ ਨਾਲੇ ਆਪਦੀ ਜੀਭ ਨੂੰ ਨਾ ਬੰਦ ਰੱਖੀ, ਕੋਈ ਗੱਲ ਨਾ ਕਰੀ ਉਹੋ ਜਿਹੀ ਆਪਦੇ ਘਰ ਵਾਲੇ ਕੋਲ ਵੀ ਨਾਲੇ ਤਾਂ ਮੇਰੇ ਨਾਲ ਜ਼ਮੀਨ ਹੈ, ਅਤੇ ਨਾਲੇ ਮੇਰੇ ਨਾਲ ਵੀ ਮੇਰੀ ਮੰਮੀ ਐਂ ਕਰਦੀ ਸੀਗੀ, ਸਮਝ ਲੱਗ ਗਈ? ਅਤੇ ਨਹੀਂ ਫਿਰ ਹਿਸਾਬ ਲਾ ਲਈ ਤੂੰ, ਜਾਣਦੀ ਆ ਮੇਰੇ ਸੁਭਾਅ ਨੂੰ। ਠੀਕ ਹੈ। ਓ ਹਾਂ ਹਾਂ, 2 ਦਿਨ ਹੋਏ ਹਾਲ ਤਾਈ ਨੂੰ, ਠੀਕ ਹੈ, ਵਧੀਆ ਘਰ ਹੈ, ਹੋਈ ਜਾਣੀ ਹੈ। ਅੱਛਾ ਚੱਲ ਠੀਕ ਹੈ, ਮੈਂ ਤੈਨੂੰ ਕਰਦਾ ਯਾਰ। ਹਾਂ ਜੀ, ਮੈਂ ਰੋਟੀ ਪਾ ਦਾਂ ਤੁਹਾਨੂੰ? ਰੋਟੀ ਪਾ ਦਾਂ? 7 ਵਜੇ ਨੇ ਹਾਲ, ਖਾ ਲੂੰਗਾ ਰੋਟੀ, ਕਿਤੇ ਕਾਹਲੀ ਹੈ ਤੈਨੂੰ? ਦੇਖਿਓ ਜੀ, ਸ਼ਾਮ ਤਾਂ ਹੋਊਗੀ, ਰੋਟੀ ਖਾ ਲੈਂਦੇ। ਗੱਲ ਸੁਣ ਮੇਰੀ ਧਿਆਨ ਨਾਲ, ਤੇਰਾ ਮੇਰਾ ਵਿਆਹ ਨਹੀਂ ਹੋਇਆ, ਸਮਝੌਤਾ ਹੋਇਆ, ਆਹ ਪਤੀ ਪਤਨੀ ਵਾਲੇ ਖੇਡ ਜੇ ਮੇਰੇ ਨਾਲ ਨਾ ਕਰ, ਠੀਕ ਹੈ? ਨਾਲੇ ਜੀ ਜੀ ਕਰਨ ਦੀ ਲੋੜ ਨਹੀਂ ਬਹੁਤੀ, ਰੋਟੀ ਮੈਂ 9 ਵਜੇ ਖਾਣੀ ਹੈ, 7 ਵਜੇ ਮੇਰਾ ਦਾਰੂ ਦਾ ਟਾਈਮ ਹੋਇਆ ਵਾ, ਠੀਕ ਹੈ? ਖਿਆਲ ਰੱਖ ਇਹ ਗੱਲ ਦਾ, ਚੱਲ। ਰੋਟੀ ਖਾ ਲਵਾਂ ਤਾਂ ਪਾਣੀ ਦਾ ਗਲਾਸ ਲਿਆ ਤੂੰ ਮੇਰੇ ਵਾਸਤੇ। ਕਾਕਾ ਤੇਰੇ ਨਾਲ ਮੈਂ ਇੱਕ ਗੱਲ ਕਰਨੀ ਸੀ। ਹਾਂਜੀ ਦੱਸੋ। ਜਿਹੜੀ ਤੇਰੇ ਨਾਲ ਗੱਲ ਹੋਈ ਹੈ ਨਾ, ਉਸ ਗੱਲ 'ਤੇ ਕਾਇਮ ਰਹੀ, ਨਾਲੇ ਤੇਰਾ ਇਹ ਵਿਆਹ ਨਹੀਂ, ਤੂੰ ਚੰਗੀ ਤਰ੍ਹਾਂ ਜਾਣਦਾ ਵੀ ਸਮਝੌਤਾ ਹੋਇਆ, ਅਤੇ ਨਾਲੇ ਮੇਰੀ ਕੁੜੀ ਤੋਂ ਨਾ ਦੂਰ ਹੀ ਰਹੀ ਥੋੜ੍ਹਾ, ਗੱਲ ਤਾਂ ਤੂੰ ਸਮਝ ਹੀ ਗਿਆ ਹੋਣਾ ਮੈਂ ਕੀ ਕਹਿਣਾ ਚਾਹੁੰਦੀ ਹਾਂ। ਦੇਖੋ ਜੀ, ਇਹੀ ਗੱਲ ਤੁਹਾਨੂੰ ਮੈਂ ਕਹਿੰਦਾ ਵੀ ਇਹ ਵਿਆਹ ਨਹੀਂ, ਇਹ ਇੱਕ ਸਮਝੌਤਾ ਹੈਗਾ, ਜਿਹੜੀ ਗੱਲ 'ਤੇ ਤੁਸੀਂ ਖੜ੍ਹੇ ਸੀ ਤੁਸੀਂ ਉਸੀ ਗੱਲ 'ਤੇ ਰਹੋ, ਤੁਹਾਨੂੰ ਪਤਾ ਇਹ ਵਿਆਹ ਮੈਂ ਕਿਉਂ ਕਰਾਇਆ, ਇਸ ਘਰ ਦੇ ਵਿੱਚ ਮੈਂ ਕਿਸ ਲਈ ਆਇਆ ਗਾ, ਅਤੇ ਦੂਜੀ ਗੱਲ ਤੁਸੀਂ ਇਸ ਘਰ ਦੇ ਵਿੱਚ 3 ਕਰੋ 13 ਕਰੋ ਮੈਨੂੰ ਕੋਈ ਪਰਵਾਹ ਨਹੀਂ, ਮੈਨੂੰ ਮੇਰੀ ਚੀਜ਼ ਟਾਈਮ ਸਿਰ ਮਿਲਣੀ ਚਾਹੀਦੀ ਹੈ। ਆਹੋ ਉਹ ਤਾਂ ਮੈਨੂੰ ਪਤਾ, ਜਿਹੜੀ ਤੇਰੇ ਨਾਲ ਗੱਲ ਹੋਈ ਹੈ ਸ਼ਰਾਬ ਦੀ ਗੱਲ ਹੋਈ ਹੈ, ਉਹ ਸੁਬਹਾ ਸ਼ਾਮ ਤੈਨੂੰ ਸ਼ਰਾਬ ਮਿਲ ਜਾਇਆ ਕਰਨੀ ਹੈ, ਅਤੇ ਮੇਰੇ ਘਰ ਦੇ ਵਿੱਚ ਇੰਟਰਫੇਅਰ ਕਰੀ ਨਾ, ਭੁੱਲ ਕੇ ਵੀ ਧਿਆਨ ਰੱਖੀ ਇਸ ਗੱਲ ਦਾ। ਮੈਂ ਤੁਹਾਡੇ ਘਰ 'ਚ ਇੰਟਰਫੇਅਰ ਨਹੀਂ ਕਰਦਾ, ਤੁਸੀਂ ਮੇਰੀ ਜ਼ਿੰਦਗੀ 'ਚ ਇੰਟਰਫੇਅਰ ਨਹੀਂ ਕਰਨਾ, ਜਿੰਨੀ ਕੁ ਆਪਣੀ ਗੱਲ ਹੋਈ ਹੈ ਤੁਸੀਂ 19 ਗੱਲ ਕਰਾਉਣਾ, ਠੀਕ ਹੈ ਜੀ? ਅਤੇ ਦੂਸਰੀ ਗੱਲ, ਆਪਦੀ ਕੁੜੀ ਨੂੰ ਵੀ ਕਹਿ ਦਿਓ ਆਹ ਪਤੀ ਪਤਨੀ ਵਾਲਾ ਚੋਚ ਮੋਚ ਮੇਰੇ ਨਾਲ ਨਹੀਂ ਕਰਨਾ, ਨਾ ਮੇਰੀ ਪਤਨੀ ਹੈ ਉਹ, ਨਾ ਮੈਂ ਉਹਦਾ ਪਤੀ ਹੈ, ਸਮਝੌਤੇ ਨਾਲ ਇਸ ਘਰ ਦੇ ਵਿੱਚ ਆਇਆ ਤਾਂ ਉਸੀ ਗੱਲ 'ਤੇ ਕਾਇਮ ਰਹਿਣਾ ਗਾ। ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹਨੂੰ ਮੈਂ ਆਪੇ ਸਮਝਾ ਦੂੰ ਚੰਗੀ ਤਰ੍ਹਾਂ, ਮੈਨੂੰ ਪਤਾ ਮੈਂ ਉਹਨੂੰ ਕਿਵੇਂ ਸਮਝਾਉਣਾ। ਠੀਕ ਹੈ ਜੀ, ਜਿਵੇਂ ਤੁਸੀਂ ਕਿਹਾ ਉਵੇਂ ਹੀ ਹੋਊਗਾ, ਜਿਵੇਂ ਮੈਂ ਕਹਿ ਰਿਹਾ ਤੁਸੀਂ ਵੀ ਇਹ ਗੱਲ 'ਤੇ ਗੌਰ ਰੱਖਿਓ, ਠੀਕ ਹੈ ਜੀ? ਕੁਝ ਹੋਰ ਕਹਿਣਾ ਤਾਂ ਦੱਸ ਦਿਓ, ਨਹੀਂ ਮੈਂ ਜਾਣਾ ਬਾਹਰ। ਹਾਂ ਜਾਣ ਵਾਲੀ ਗੱਲ ਤਾਂ ਭਾਈ ਠੀਕ ਹੈ, ਚੱਲ ਤੂੰ ਜਾ, ਪਰ ਇੱਕ ਗੱਲ ਦਾ ਧਿਆਨ ਰੱਖੀ, 9 ਵਜੇ ਤੋਂ ਲੇਟ ਨਹੀਂ ਹੋਣਾ ਚਾਹੀਦਾ, ਜੇ 9 ਵਜੇ ਤੋਂ ਲੇਟ ਹੋ ਗਿਆ ਦਰਵਾਜ਼ਾ ਖੁੱਲ੍ਹਾ ਨਹੀਂ ਮਿਲਣਾ, ਅਤੇ ਇੱਕ ਗੱਲ ਹੋਰ, ਆਪਦੀ ਘਰੇ ਬਹਿ ਕੇ ਪੀ, ਤੇਰਾ ਕੋਈ ਯਾਰ ਦੋਸਤ ਇੱਥੇ ਆਉਣਾ ਨਹੀਂ ਚਾਹੀਦਾ ਬਾਹਰ 'ਚ। ਦੇਖੋ ਜੀ, ਪਹਿਲੀ ਗੱਲ ਤਾਂ ਮੈਂ 9 ਤੋਂ ਲੇਟ ਨਹੀਂ ਹੁੰਦਾ, 9 ਤੋਂ ਪਹਿਲਾਂ ਮੈਂ ਘਰੇ ਆਊਂਗਾ, ਮੇਰਾ ਕੀ ਹੈ, ਮੈਂ ਤਾਂ ਉੱਧਰੋਂ ਲਿਆ ਕੇ ਘਰੇ ਆ ਕੇ ਬੈਠ ਕੇ ਪੀ ਲਊਂਗਾ, ਸਾਰਾ ਕੁਛ ਤਾਂ ਮੈਨੂੰ ਖਾਣ ਪੀਣ ਨੂੰ ਮਿਲਦਾ। ਅਤੇ ਦੂਜੀ ਗੱਲ, ਇੱਕ ਦੋਸਤ ਹੈ ਮੇਰਾ, ਉਹਦੀ ਦੋਸਤੀ ਵੀ ਇਸ ਘਰ ਦੇ ਬਾਹਰ ਤੱਕ ਹੈ,
जे कभी बाई चांस अंदर आउंदा भी है तो वह आपका काम करके उस टाइम बाहर लंघ जाऊगा। देख भाई गल्ला तो तू बहुत सियाणा लगता, मैं लगता मेरी सारी गल समझ ही गया तू भी मैं की कहनी है तेनू। चलो ठीक है जी, तुसी मेरी सियाणा तो देख ली, हुण तुसी आपदी सियाणा भी वरतो। लियो पैसे तो लियाओ फिर, मैं आपका टाइम नाल जाके टाइम नाल मुड़ा। चल ठीक है आ जा भाई, फड़ाउनी है पैसे। बस बस आ गया अपा जी घर। हाँ उड़ा घर नहीं अज कुछ ज्यादा नहीं पीली। कोई नहीं खाने पीने आए दुनिया पर। हाँ हाँ अपना घर, एक मिनट एक मिनट। अरुण जी दा इन्ना टाइम ला दिया, ਇੰਨਾ ਟਾਈਮ ਲਾ ਦਾ ਦਰਵਾਜ਼ਾ ਖੋਲਣ ਨੂੰ। ਮੈਂ ਭਾਂਡੇ ਸਾਫ ਕਰ ਦਿੱਤੀ ਜੀ। ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ। ਕੋਈ ਨਹੀਂ ਮੈਂ ਪਾਇਆ ਹੋਣਾ ਜੀ। ਨਹੀਂ ਨਹੀਂ ਐਂ ਕਰੋ ਤੁਸੀਂ ਜਾਓ, ਮੈਂ ਲੈ ਜਾਣਾ ਅੰਦਰ ਇਹਨਾਂ ਨੂੰ। ਤੂੰ ਜਾ ਜੀ। ਕੋਈ ਨਹੀਂ ਬਾਨੇ ਤੇ ਸਤਿ ਸ਼੍ਰੀ ਅਕਾਲ ਤਾਂ ਬੁਲਾਈ, ਅੱਜ ਨਹੀਂ ਤਾਂ ਫਿਰ ਸਹੀ। ਬਸ ਬਾਈ ਕੰਧ ਨਾ ਨਾ ਲੱਗ, ਇੱਧਰ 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 ਇੱਧਰ। ਲੈ ਬਾਈ ਅੱਜ ਤਾਂ ਕੁੰਡਾ ਖੁੱਲ੍ਹਾ ਹੀ ਹੈ। ਦਰਵਾਜ਼ਾ ਖੁੱਲ੍ਹਾ ਹੈ ਅੱਡ ਕੀ ਅੱਜ ਮੌਕਾ ਤਾਂ ਪਤਾ ਨਹੀਂ ਵਾਰ ਨਹੀਂ ਹੈਗੀ। ਹਾਂ ਬਾਈ ਤੂੰ ਬਾਈ ਯਾਰਾਂ ਦਾ ਯਾਰ ਹੈ, ਜੇ ਤੂੰ ਨਾ ਹੁੰਦਾ ਤੁਸੀਂ ਕਿੱਧਰ ਜਾ ਰਹੇ ਹੋ? ਤੁਸੀਂ ਆਪਣੇ ਘਰ ਜਾਓ, ਕੋਈ ਅੱਜ ਮੰਮੀ ਵੀ ਨਹੀਂ ਹੈਗੇ ਘਰ, ਮੈਂ ਇਹਨਾਂ ਨੂੰ ਆਪੇ ਪਾ ਦੂੰਗੀ, ਤੁਸੀਂ ਜਾਓ। ਨੌ ਗੇਟ ਤੇ ਸੀ, ਅਗਲੀ ਵਾਰੀ ਤਾਂ ਅੰਦਰੇ ਜਾਊਂਗਾ। ਆ ਲਓ ਪਾਣੀ। ਆਹਾ ਮਹਾਰਾਣੀ ਕਿਵੇਂ ਫੋਨ ਤੇ ਲੱਗੀ ਪਈ ਹੈ, ਕੀ ਹੋ ਗਿਆ? ਚੱਜ ਦਾ ਕੰਮ ਕਰ ਲਿਆ ਕਰ। ਮੈਂ ਕੀ ਕਰਤਾ ਮੰਮੀ ਹੁਣ? ਨਾ ਉਹ ਕੱਪੜੇ ਇੱਕ ਤਾਰ ਤੇ ਪਾਏ, ਇੰਨਾ ਭਾਰ, ਉਹ ਟੁੱਟ ਗਈ ਤਾਰ ਤੇ ਦੋ ਤਿੰਨ ਕਾਹਦੇ ਵਾਸਤੇ ਬੰਨੀਆਂ, ਉਹਨਾਂ ਤੇ ਨਹੀਂ ਪਾ ਸਕਦੀ ਸੀ, ਸਾਰੇ ਮਿੱਟੀ ਨਾਲ ਲਿਬੜ ਗਏ। ਮੰਮੀ ਮੈਂ ਤਾਂ ਗਈ ਨਹੀਂ ਹੈਗੀ ਉੱਪਰ, ਮੈਂ ਤਾਂ ਨਾ ਇੱਕ ਵਾਰੀ ਪਾ ਕੇ ਆ ਗਈ ਤੀਗੀ ਕੱਪੜੇ, ਨਾਲੇ ਮੰਮੀ ਤਾਰ ਤਾਂ ਟੁੱਟਣ ਵਾਲੀ ਹੈ ਨਹੀਂ ਤੀ, ਤੁਸੀਂ ਉਹ ਤੋੜੀ ਹੋਣੀ ਤਾਰ ਤਾਂ। ਮੈਨੂੰ ਕਹਿੰਦੀ ਆ, ਮੈਨੂੰ ਕਹਿੰਦੀ ਜਾਮ ਲਾਉਂਦੀ ਆ ਮੇਰੇ ਸਿਰ ਤੋਂ, ਮੇਰੇ ਸਿਰ ਨੂੰ ਜਾਮ ਲਾਉਂਦੀ ਆ। ਨਾਲੇ ਨਾ ਬਣ ਥਣ ਕੇ ਜਨਾਬ ਵਾਲੀ ਰਿਹਾ ਕਰ, ਇਹ ਤੇਰਾ ਵਿਆਹ ਨੀ ਹੋਇਆ, ਤੇਰਾ ਸਮਝੌਤਾ ਹੋਇਆ, ਮੇਰੀ ਨਾ ਗੱਲ ਕੰਨ ਚ ਪਾ ਲਾ, ਕੋਈ ਲੋੜ ਨੀ ਲਾਲ ਗਲਾਲ ਜੇ ਪਾ ਕੇ ਸੁਰਖੀਆਂ ਬਿੰਦੀਆਂ ਲਾ ਕੇ ਮੌਜ ਨਾਲ ਫਿਰਦੀ ਰਹਿੰਦੀ ਹੈ। ਆ ਦੋ ਦਿਨ ਸੀ ਲੇਲੇ ਪੇਪੇ ਜਿਹੜੇ ਤੇਰੇ ਹੋਣੇ ਸੀ ਹੋ ਗਏ, ਸਮਝ ਗਈ ਨਾ ਗੱਲ? ਝਾੜੂ ਪੋਚਾ ਕਰ ਲਾ। ਭਾਜੀ ਸਤਿ ਸ਼੍ਰੀ ਅਕਾਲ। ਭਾਬੀ ਜੀ ਸਤਿ ਸ਼੍ਰੀ ਅਕਾਲ। ਭਾਜੀ ਘਰ ਹੀ ਨੇ? ਹਾਂਜੀ ਅੰਦਰ ਹੀ ਹੈ ਜੀ। ਸਾਰਾ ਕੁਛ ਮੈਂ ਲਿਆਉਂਦਾ। ਅੱਛਾ
ਜਾਊ ਸਵਾਦ ਪੀਣ ਦਾ ਲਿਆ ਵੀ ਲਿਆ ਮੈਨੂੰ ਐ ਸੀ ਵੀ ਤੂੰ ਲੇਟ ਹੋ ਜਾਏਗਾ ਮੈਂ ਤਾਂ ਲੱਗਿਆ ਸੀ ਲਾਉਣ ਉਹ ਪਤੰਦਰਾ ਹੁਣ ਬੋਤਲ ਚੱਕ ਲਿਆ ਗਲਾਸ ਉਹ ਕਰਮਜੀਤ ਆ ਗਲਾਸ ਲਿਆਈ ਕੱਚ ਦੇ ਤੇ ਪਾਣੀ ਪਿਆ ਅੰਦਰੋਂ ਚੱਕ ਲਿਆਈ ਉਹ ਪਤੰਦਰਾ ਉਹ ਜੇ ਤੂੰ ਘਰੇ ਬੈਠ ਕੇ ਲਾਉਣੀ ਸੀ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ ਮੈਂ ਮਸਾਲਾ ਮਸੂਲਾ ਲਿਆਉਂਦਾ ਪੂਰਾ ਤੜਕਾ ਮਰਾ ਲੈਂਦਾ ਉਹ ਕੋਈ ਨਹੀਂ ਨਮਕੀਨ ਵਾਲੇ ਚੱਲੂ ਘਰ ਦੀ ਤਾਂ ਕਰਮਜੀਤ ਪਾਣੀ ਦੇ ਗਲਾਸ ਲੈ ਕੇ ਆਈ ਲੈ ਦੱਸੋ ਇਹਨਾਂ ਨੇ ਜਮੀ ਸ਼ਰਮ ਲਾ ਲਈ ਅੱਗੇ ਤਾਂ ਬਾਹਰ ਪੀ ਕੇ ਆਉਂਦੇ ਤੇ ਅੱਜ ਘਰੇ ਡੇਰਾ ਲਾ ਲਿਆ ਲੈ ਆਓ ਪਾਣੀ ਇਹਨਾਂ ਵਾਸਤੇ ਉਹ ਆ ਤਾਂ ਹੈ ਚੱਲ ਕੋਈ ਨਹੀਂ ਲੈ ਪਾਣੀ ਲੈ ਹੈਲੋ ਉਹ ਕੋਈ ਨਹੀਂ ਉਹ ਭਾਬੀ ਜੀ ਸੁੱਕੀ ਥੋੜ੍ਹੀ ਲੰਘਣੀ ਆ ਥੋੜ੍ਹਾ ਨਮਕੀਨ ਵੀ ਲਿਆ ਦੋ ਹਾਂ ਹਾਂ ਲਿਆ ਨਮਕੀਨ ਲਿਆ ਆਹੋ ਨਮਕੀਨ ਤਾਂ ਚਾਹੀਦੀ ਇਹਦੇ ਨਾਲ ਰੋਟੀ ਦਾ ਟਾਈਮ ਹੋ ਗਿਆ ਜੇ ਤੁਸੀਂ ਦੋ ਫੁਲਕੇ ਲਾ ਦੋਗਾ ਲਾ ਲੈ ਕਰਮ ਜੀ ਦੋ ਰੋਟੀਆਂ ਤਾਂ ਨਹੀਂ ਨਹੀਂ ਏਦਾਂ ਨਹੀਂ ਮੈਂ ਇਹ ਗੱਲ ਕਹਿੰਦਾ ਸੀ ਕਿ ਜਦ ਤੱਕ ਭਾਬੀ ਰੋਟੀ ਬਣਾਉਂਦੀ ਆ ਆਪਾਂ ਛੋਟੇ ਛੋਟੇ ਪੈਗ ਲਾ ਦੇਣਾ ਔਰ ਆਹ ਪੈਗ ਮੈਂ ਆਪਣੀ ਭਾਬੀ ਨੂੰ ਬਣਾਉਣਾ ਮੇਰੀ ਪਿਆਰੀ ਭਾਬੀ ਤੂੰ ਲਾਸਟ ਪੈਗ ਬਣਾ ਕੇ ਚੱਲ ਜਾ ਉਹ ਗੱਲ ਸੁਣ ਉਹ ਇਹ ਤਾਂ ਪਜਾਰੀ ਪੋਲੀ ਹੈ ਇਹਨੇ ਤਾਂ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਪੈਗ ਲਾਉਂਦੇ ਦੇਖਿਆ ਫੜੋ ਕੋਈ ਬਾਰ ਟੈਂਡਰ ਨੀ ਹੈਗੀ ਉਹ ਨਾਲੇ ਗੱਲ ਸੁਣ ਆ ਜਿਹੜੀ ਦੋਸਤੀ ਹੈ ਨਾ ਇਹ ਤੇਰੀ ਮੇਰੀ ਹੈਗੀ ਬਸ ਇਸ ਤੋਂ ਅੱਗੇ ਮੇਰੇ ਘਰੇ ਵੜਨ ਦੀ ਕੋਸ਼ਿਸ਼ ਨਾ ਕਰ ਤੂੰ ਠੀਕ ਹੈ ਗੱਲ ਸੁਣ ਲੈ ਮੇਰੀ ਤੈਨੂੰ ਦੇਖ ਲੂ ਮੈਂ ਅਜਾ ਤੂੰ ਨਰਮਜੀਤ ਗੱਲ ਸੁਣ ਮੈਂ ਇੰਨਾ ਵੀ ਮਾੜਾ ਨਹੀਂ ਵੀ ਘਰ ਆ ਕੇ ਕੋਈ ਮੇਰੇ ਘਰਦਿਆਂ ਨੂੰ ਬੋਲੇ ਠੀਕ ਹੈ ਅੱਗੇ ਤਾਂ ਇਹ ਬੰਦਾ ਇੱਥੇ ਨਹੀਂ ਵੜੂਗਾ ਠੀਕ ਹੈ ਜਾ ਰੋਟੀ ਪਾ ਕੇ ਲਿਆ ਤੂੰ ਸਾਰੀ ਦਾਰੂ ਉਤਾਰ ਸ਼ੁਕਰ ਹੈ ਰੱਬਾ ਇਹਨਾਂ ਨੂੰ ਹੋਸ਼ ਤੇ ਨਹੀਂ ਪਤਾ ਨਹੀਂ ਅੱਜ ਕੀ ਹੋ ਜਾਂਦਾ ਚਲੋ ਸ਼ੁਕਰ ਹੈ ਕਿਸੇ ਨੂੰ ਮੇਰੀ ਪਰਵਾਹ ਤਾਂ ਹੈਗੀ ਆ ਦਿਲ ਦੇ ਨਹੀਂ ਮਾੜੇ ਹੈਗੇ ਸੀ ਬਸ ਇਹਨਾਂ ਦੀ ਨਾ ਦਾਰੂ ਨਹੀਂ ਮੱਤ ਮਾਰੀ ਹੋਈ ਹੈ ਚਲੋ ਰੋਟੀ ਪਾ ਲਾਂ ਕਰਮਜੀਤ ਹਾਂਜੀ ਉਹ ਮੈਂ ਤਾਂ ਗੱਲ ਕਰਨ ਆਇਆ ਸੀ ਵੀ ਸੌਰੀ ਯਾਰ ਉਹ ਮੇਰੇ ਦੋਸਤ ਨੇ ਸਹੀ ਨਹੀਂ ਕੀਤਾ ਹੈ ਉਹ ਠੀਕ ਜਿਹਾ ਨਹੀਂ ਲੱਗਿਆ ਮੈਨੂੰ ਅਤੇ ਤਾਂ ਹੀ ਮੈਂ ਉਹਨੂੰ ਘਰ ਤੋਂ ਬਾਹਰ ਕੱਢਿਆ ਸੀ ਨਾ ਰਾਤ ਮੈਂ ਹਾਲਤ 'ਚ ਹੈ ਨਹੀਂ ਸੀ ਗੱਲ ਕਰਨ ਦੇ ਦਾਰੂ ਪੀਤੀ ਹੋਈ ਸੀ ਫਿਰ ਚੰਗਾ ਨਹੀਂ ਲੱਗਣਾ ਸੀ ਅਤੇ ਤੂੰ ਗੁੱਸਾ ਨਾ ਕਰੀ ਹੈ ਨਾ ਵੀ ਮੈਂ ਬੰਦਾ ਨਹੀਂ ਮਾੜਾ ਮੈਂ ਦਾਰੂ ਪੀਂਦਾ ਮੈਂ ਬੰਦਾ ਨਹੀਂ ਮਾੜਾ ਬਸ ਆਹੀ ਹੈ ਵੀ ਮੇਰੇ ਤੋਂ ਕਿਸੇ ਧੀ ਭੈਣ ਦੀ ਬੇਇੱਜ਼ਤੀ ਦੇਖੀ ਨਹੀਂ ਜਾਂਦੀ ਠੀਕ ਹੈ ਨਹੀਂ ਤੁਸੀਂ ਜੋ ਕੀਤਾ ਸਹੀ ਕੀਤਾ ਜੀ ਉਹ ਵੈਸੇ ਵੀ ਮੈਨੂੰ ਪਸੰਦ ਨਹੀਂ ਸੀ ਮੈਂ ਤੁਹਾਡੇ ਨਾਲ ਗੱਲ ਕਰਨੀ ਨਹੀਂ ਸੀ ਉਹ ਨਾ ਹੋਰ ਤਰ੍ਹਾਂ ਜੀ ਦੇਖਦਾ ਹੁੰਦਾ ਸੀ ਜਦੋਂ ਆਉਂਦਾ ਸੀ ਘਰ ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ ਵਧੀਆ ਹੋਇਆ ਤੁਸੀਂ ਉਸ ਦਿਨ ਉਹ ਘਰ ਤੋਂ ਭੇਜਤਾ ਚੱਲ ਉਹ ਨਹੀਂ ਹੁਣ ਇਸ ਘਰ ਦੇ ਵਿੱਚ ਆਊਗਾ ਅਤੇ ਹਾਂ ਚੱਲ ਠੀਕ ਹੈ ਮੈਂ ਚੱਲਦਾ ਹਾਂ ਹੱਜ ਇੱਕ ਗੱਲ ਹੋਰ ਤੂੰ ਨਾ ਸਾਰਾ ਦਿਨ ਰਸੋਈ ਜਾਣਾ ਬੜੀ ਰਹੇ ਕਰ ਕੋਈ ਟਾਈਮ ਆਰਾਮ ਵੀ ਕਰ ਲਿਆ ਕਰ
ठीक है, तो जो मम्मी तेन कुछ बोलती होंगी है ना, चुप ना रहा कर, मोरू पलट के जवाब दया कर, ठीक है। तू अज के समय की कुड़ी है, तू इन्ना डरना चंगा नहीं होंगे, बाकी मनु थोड़े घर च इंटरफेयर करना चंगा लगता, ठीक है। चल ठीक है वरिंदर, मैनू ना थोड़े हालात ठीक नहीं लगते। क्यों, की हो गया जी, केड़े हालात, की किता मैं? ना की करता सी, रसोई च गल्लां जी सारियां सुन लगा मैं। की गल करता सी? पानी दी प्यास लगी सी, पानी पीण गया, उत्थे करमी दी खड़ी सी, मैं उहदे तों माफी मंग ली। जिहड़ा भी सीन होया रात कल, उह दोस्त सी मेरा, उहने बदतमीजी करी, उहनूं चंगा नहीं लग्गिया, मैं माफी मंग ली। बस माफी मंग ली ना, बस गल खतम कर दे, ते इह तूं गाहां ना वधी हुण। ਤੁਹਾਨੂੰ ਹੋ ਗਿਆ ਵਹਿਮ, ਨਾਲੇ ਦੂਜੀ ਗੱਲ, ਮੈਂ ਜਿਹੋ ਜਿਹਾ ਮਰਜ਼ੀ ਹਾਂ, ਸ਼ਰਾਬੀ ਹਾਂ, ਕਬਾਬੀ ਹਾਂ, ਜਿਹੋ ਜਿਹੇ ਮਰਜ਼ੀ ਮੈਂ ਕੰਮ ਕਰਦਾ, ਪਰ ਕਿਸੇ ਧੀ ਭੈਣ ਦੀ ਬੇਇੱਜ਼ਤੀ ਔਰ ਧੀ ਭੈਣ ਦੀ ਨਰਾਦਰੀ ਹੁੰਦੀ ਮੈਂ ਦੇਖ ਨਹੀਂ ਸਕਦਾ। ਉਹ ਮੇਰਾ ਦੋਸਤ ਸੀ, ਕਰਮਜੀਤ ਤੋਂ ਪਹਿਲਾਂ ਸੀ ਉਹ, ਮੈਂ ਫਿਰ ਵੀ ਉਹਨੂੰ ਇਸ ਘਰੋਂ ਕੱਢਿਆ ਕਿਉਂਕਿ ਉਹਨੇ ਗਲਤ ਹਰਕਤ ਕੀਤੀ ਸੀ। ਆਹ ਗੱਲ ਨਾ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਬਿਠਾ ਕੇ ਰੱਖੀ, ਦਿਮਾਗ 'ਚੋਂ ਨਾ ਕੱਢੀ ਵੀ ਤੇਰਾ ਵਿਆਹ ਨਹੀਂ, ਸਮਝੌਤਾ ਹੋਇਆ ਵੈ। ਇਹ ਵੀ ਤੁਸੀਂ ਗੱਲ ਦਿਮਾਗ 'ਚ ਲੈ ਕੇ ਰੱਖੋ ਕਿ ਮੈਂ ਤੁਹਾਡਾ ਗੁਲਾਮ ਨਹੀਂ, ਮੇਰਾ ਜਿੱਥੇ ਜੀ ਕਰਦਾ ਉੱਥੇ ਖੜੂੰਗਾ, ਉੱਥੇ ਬੈਠੂੰਗਾ, ਉੱਥੇ ਪਾਣੀ ਪੀਊਂਗਾ, ਠੀਕ ਹੈ। ਇਹ ਵਿਆਹ ਨਹੀਂ ਹੈ, ਸਮਝੌਤਾ ਹੈ, ਮੈਨੂੰ ਵੀ ਪਤਾ। ਜਿੱਥੇ ਮਰਜ਼ੀ ਬੈਠ, ਖੜ, ਜੋ ਮਰਜ਼ੀ ਖਾ ਪੀ, ਪਰ ਆਪਦੀ ਮਰਿਆਦਾ 'ਚ ਰਹੀ। ਜੇ ਕੋਈ ਊਂਚ ਨੀਚ ਹੋ ਗਈ ਨਾ, ਤੇਰਾ ਬੋਰੀ ਬਿਸਤਰਾ ਚੁਕਾ ਕੇ ਬਾਹਰ ਕੱਢ ਦੂੰਗੀ ਘਰੋਂ। ਮੈਂ ਦੇਖ ਦਿਨ ਰਾਤ ਮਿਹਨਤ ਕਰਦਾ ਹਨਾ, ਤੇ ਤੇਰੇ ਤੋਂ ਬਿਨਾਂ ਮੇਰਾ ਕੋਈ ਨੀ, ਤੇ ਮੇਰੇ ਦੇ ਬਿਨਾਂ ਤੇਰੇ, ਤੂੰ ਇੰਨੀ ਦਾਰੂ ਨਾ ਪੀ ਕਰ, ਮਸਾ ਮਸਾ ਤੇਰਾ ਵਿਆਹ ਹੋਇਆ, ਠੀਕ ਹੈ, ਤੇ ਵਧੀਆ ਪਰਮਾਤਮਾ ਨੇ ਮਿਹਰ ਕਰੀ ਹੈ, ਠੀਕ ਹੈ, ਦਾਰੂ ਨਾ ਇੰਨੀ ਪੀਏਗਾ, ਦਾਰੂ ਵੀਰੇ ਚੰਗੀ ਗੱਲ ਨੀ ਹੁੰਦੀ, ਇੰਨੀ ਦਾਰੂ ਨਾ। ਉਹ ਗੱਲ ਤਾਂ ਸੁਣ ਲੈ ਵੱਡੇ ਭਾਈ, ਉਹ ਦਾਰੂ ਪੀਣ ਕਰਕੇ ਤਾਂ ਵਿਆਹ ਹੋਇਆ ਮੇਰਾ, ਨਹੀਂ ਮੈਨੂੰ ਕੁੜੀ ਕਿਹਨੇ ਦੇਣੀ ਤੀ। ਮੇਰੀ ਸੁਣ ਗੱਲ, ਤੁਹਾਨੂੰ ਮੈਂ ਦੱਸਦਾ ਇੱਕ ਰਾਜ ਦੀ ਗੱਲ, ਮੇਰਾ ਵਿਆਹ ਨਹੀਂ ਹੋਇਆ, ਮੇਰਾ ਤਾਂ ਸਮਝੌਤਾ ਹੋਇਆ, ਸਮਝੌਤਾ। ਮੈਨੂੰ ਪਤਾ ਕੀ ਕਹਿੰਦੇ, ਸੁਣ ਸੁਣ, ਮੈਨੂੰ ਪਤਾ ਕੀ ਕਹਿੰਦੇ, ਵੀ ਤੂੰ ਸਾਡੀ ਕੁੜੀ ਨਾਲ ਵਿਆਹ ਕਰ ਲੈ, ਤੈਨੂੰ ਅਸੀਂ ਰੱਜ ਕੇ ਦਾਰੂ ਪਿਲਾਵਾਂਗੇ, ਪਰ ਇੱਕ ਗੱਲ ਦਾ ਖਿਆਲ ਰੱਖਣਾ, ਮੈਨੂੰ ਕਹਿੰਦੇ ਤੂੰ ਸਾਡੇ ਘਰ 'ਚ ਦਖਲ ਨਹੀਂ ਦੇਣਾ। ਮੈਂ ਕਿਹਾ ਭੋਲਿਓ ਪੰਛੀਓ, ਉਹ ਮੈਨੂੰ ਕਿਉਂ ਦਖਲ ਦੇਣ ਦੀ ਲੋੜ ਹੈ, ਮੈਨੂੰ ਤਾਂ ਸਵੇਰੇ ਸ਼ਾਮ ਆਹ ਮਿਲੀ ਜਾਵੇ, ਨਾਲੇ ਮੈਂ ਤਾਂ ਇੱਥੇ ਘਰ ਦੀ ਕੱਢਦਾ, ਕੋਈ ਨਹੀਂ ਰੋਕਦਾ। ਆਈ ਤੂੰ ਮੇਰੇ ਕੋਲ, ਜ਼ਰੂਰ ਆਈ, ਉਹ ਭਾਸ਼ਣ ਨਾ ਦਿਆ ਕਰ ਤੂੰ, ਤੂੰ ਮੈਨੂੰ ਮੈਨੂੰ ਪਤਾ ਤੈਨੂੰ ਭਾਸ਼ਣ ਨਹੀਂ ਦਿੰਦਾ, ਤੂੰ ਮੇਰਾ ਛੋਟਾ ਭਾਈ ਆ, ਤੈਨੂੰ ਪਿਆਰ। ਮੇਰੀ ਗੱਲ ਸੁਣੋ, ਮੈਨੂੰ ਨਾ ਇੱਕ, ਮੈਂ ਕਸਟਮਰ ਅਟੈਂਡ ਕਰ ਲਾਂ, ਕਸਟਮਰ ਦਾ ਮਾਰੇ ਕਾਲ ਆ। ਉਹ ਕੋਈ ਨਹੀਂ, ਮੈਂ ਫੋਨ ਨਹੀਂ ਕੱਢਦਾ, ਕੋਈ ਚੱਕਰ ਨਹੀਂ, ਕਰ ਲੈ ਕਰ ਲੈ। ਹਾਂ ਠੀਕ ਹੈ। ਉਹੀ ਭਾਸ਼ਣ ਦੇਈ ਜਾਂਦੇ। ਤੂੰ ਇੱਥੇ ਕੀ ਕਰਦੀ ਹੈਗੀ? ਮੈਂ ਤਾਂ ਉੱਠ ਗਿਆ, ਤੂੰ ਆਪਣੇ ਕਮਰੇ 'ਚ ਜਾ, ਤੂੰ ਉਰੇ ਨਾ ਬੈਠ, ਤੂੰ ਜਾ ਆਪਣੇ ਕਮਰੇ 'ਚ ਜਾ, ਜਾ ਭਾ ਜਾ, ਚੱਲਾਂਗੇ ਚੱਲਾਂਗੇ, ਜਾ ਤੂਰੇ ਨਾ ਬੈਠ, ਜਾ ਚੱਲ ਚੱਲ ਜਾ, ਤੈਨੂੰ ਕਿੰਨੀ ਕਰੇ ਬੈਠਣ ਨੂੰ, ਚੱਲ। ਕੀ ਹਾਲ ਹੈ ਪ੍ਰਾਹੁਣੇ ਆ? ਠੀਕ ਹੈ ਜੀ, ਤੁਸੀਂ ਕੌਣ? ਮੈਂ ਤੇਰਾ ਚਾਚਾ ਗੁਰਦੀਪ ਸਿੰਘ। ਅੱਛਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਆ ਜਾਓ ਅੰਦਰ, ਆ ਜਾਓ ਜੀ। ਮੈਂ ਤੇਰੇ ਸਹੁਰਾ ਸਾਹਿਬ ਦਾ ਬਹੁਤ ਵਧੀਆ ਦੋਸਤ ਹੈ। ਅੱਛਾ ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ।
ਮੈਂ ਤਾਂ ਪੁੱਤੇ ਕੰਮ ਆਇਆ ਸੀਗਾ। ਹਾਂਜੀ ਮੈਂ ਨਾ ਜ਼ਮੀਨ ਦਾ ਠੇਕਾ ਦੇਣ ਆਇਆ ਸੀ। ਠੇਕਾ ਜੀ? ਹਾਂਜੀ। ਕਾਹਦਾ ਠੇਕਾ ਜੀ? ਇਹ ਤੁਹਾਡੀ ਜ਼ਮੀਨ ਦਾ ਠੇਕਾ। ਤੈਨੂੰ ਯਾਰ ਭੋਲਿਆ ਇੰਨਾ ਨਹੀਂ ਪਤਾ ਵੀ ਜਿਹੜੀ ਜਿੰਨੀ ਵੀ ਜ਼ਮੀਨ ਹੈ ਉਹ ਸਾਰੀ ਕਰਮਜੀਤ ਦੇ ਨਾਂ ਹੈ ਅਤੇ ਉਸ ਚੀਜ਼ ਦਾ ਉਸੇ ਜ਼ਮੀਨ ਦਾ ਠੇਕਾ ਦੇਣਾ ਹੈ ਤੈਨੂੰ ਮੈਂ। ਵੀ ਜਿੰਨੀ ਵੀ ਜ਼ਮੀਨ ਹੈ ਉਹ ਕਰਮਜੀਤ ਦੇ ਨਾਂ 'ਤੇ? ਕਰਮਜੀਤ ਦੇ ਨਾਮ 'ਤੇ ਜ਼ਮੀਨ ਹੈ। 20 ਕਿੱਲੇ ਜ਼ਮੀਨ ਦੇ ਨੇ ਉਹ ਕਰਮਜੀਤ ਦੇ ਨਾਮ 'ਤੇ ਨੇ। ਇਹ ਉਹਦਾ ਠੇਕਾ ਹੈ, ਇਹ ਆਪਣੀ ਮੰਮੀ ਨੂੰ ਠੇਕਾ ਦੇ। ਉਹ ਚਾਚਾ ਜੀ ਮੈਂ ਤਾਂ ਨਾ ਕਦੀ ਪੁੱਛਿਆ ਹੀ ਨਹੀਂ ਹੈਗਾ, ਨਾ ਮੈਨੂੰ ਲਾਲਚ ਹੈਗਾ। ਤੂੰ ਤਾਂ ਭੋਲਾ ਹੈ ਭੋਲਾ। ਮੈਨੂੰ ਨਹੀਂ ਸੀ ਇਹ ਗੱਲ ਦਾ ਵੈਸੇ ਪਤਾ ਵੀ ਕਰਮਜੀਤ ਨਾਲ ਜ਼ਮੀਨ ਹੈ। ਕਦੇ ਕਰਮਜੀਤ ਨਾਲ ਗੱਲ ਨਹੀਂ ਕਰੀ ਤੇਰੇ ਨਾਲ? ਚਾਚਾ ਜੀ ਨਾ ਕਦੀ ਗੱਲ ਮੇਰੇ ਨਾਲ ਕਰੀ ਨਹੀਂ ਹੈਗੀ। ਜਾਂ ਤਾਂ ਤੂੰ ਅਣਜਾਣ ਹੈ ਜਾਂ ਤੂੰ ਭੋਲਾ ਬਣ ਰਿਹਾ, ਪਰ ਦਾਲ 'ਚ ਕੁਛ ਕਾਲਾ ਜ਼ਰੂਰ ਹੈ। ਵਰਿੰਦਰ ਤੂੰ ਐਂ ਕਰੀ, ਮੇਰਾ ਫੋਨ ਨੰਬਰ ਲਿਖ ਲੈ, ਮੈਨੂੰ ਫੋਨ ਕਰਕੇ ਮੈਨੂੰ ਕਿਤੇ ਬਾਹਰ ਮਿਲੇ, ਮੈਂ ਤੁਹਾਨੂੰ ਸਾਰੀ ਗੱਲਬਾਤ ਸਮਝਾਉਂ। ਤੁਸੀਂ ਚਾਚਾ ਜੀ ਐਂ ਕਰੋ, ਮੇਰੇ ਫੋਨ 'ਤੇ ਬੈਲ ਮਾਰ ਦਿਓ। ਹਾਂ ਮੈਂ ਤੁਹਾਨੂੰ ਬੈਲ ਮਾਰ ਦਿੰਦਾ। ਹਾਂ ਮੇਰਾ ਨੰਬਰ ਹੈ 90416। ਠੀਕ ਹੈ, ਮੈਂ ਤੁਹਾਨੂੰ ਕਾਲ ਕਰ ਦਿੰਦਾ। ਠੀਕ ਹੈ ਜੀ, ਅਤੇ ਤੁਸੀਂ ਮੈਨੂੰ ਬਾਹਰ ਮਿਲੋ। ਠੀਕ ਹੈ ਚਾਚਾ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ, ਆ ਜਾਓ, ਚਾਹ ਪਾਣੀ ਪੀ ਲਓ ਜੀ। ਬਸ ਬਸ ਠੀਕ ਹੈ। ਚਲੋ ਮੈਂ ਤੁਹਾਡੀ ਗੱਲ 'ਤੇ ਗੌਰ ਕਰੂੰਗਾ ਜੀ। ਚਾਚਾ ਜੀ ਦੀ ਗੱਲ ਬਿਲਕੁਲ ਸਹੀ ਹੈ ਜੀ, ਉਹ ਵਿਚਾਰੀ ਗਰੀਬਣੀ ਨਾ ਨਰਕ ਭੋਗ ਰਹੀ ਹੈ। ਉੱਪਰੋਂ ਰਹਿੰਦੀ ਹੁੰਦੀ ਕਸਰ ਮੈਂ ਕੱਢਤੀ, ਮੈਂ ਸ਼ਰਾਬੀ ਉਹਦੇ ਪੱਲੇ ਪੈ ਗਿਆ, ਮੈਂ ਵੀ ਉਹਦੀ ਕਦਰ ਨਹੀਂ ਕਰੀ। ਪਰ ਗੁਰਿੰਦਰ ਜੇ ਤੂੰ ਚੁੱਪ ਰਿਹਾ ਨਾ, ਤੇਰੇ ਉੱਥੋਂ ਬਹੁਤ ਵੱਡਾ ਪਾਪ ਹੋ ਜਾਣਾ ਵੀਰੇ, ਕੁਛ ਕਰਨਾ ਪੈਣਾ, ਇਹਦੇ ਨਾਲ ਗੱਲ ਕਰਨੀ ਪੈਣੀ। ਤੇਰੇ ਥੋੜੇ ਜ਼ਿਆਦਾ ਨਹੀਂ ਫਰ ਨਿਕਲੇ? ਮੰਮੀ ਹੁਣ ਮੈਂ ਦੱਸੋ ਕੀ ਕਰਤਾ, ਨਾ ਹੱਸ ਹੱਸ ਗੱਲਾਂ ਮਾਰੀ ਜਾਂਦੀ ਸੀ ਰਸੋਈ 'ਚ ਉਹਦੇ ਨਾਲ। ਮੰਮੀ ਜੇ ਅਗਲਾ ਚਾਹ ਪਾਣੀ ਮੰਗੂਗਾ ਤਾਂ ਮੈਂ ਦਊਂਗੀ, ਇਹ ਜੇ ਤੁਸੀਂ ਕਹਿੰਦੇ ਨਾ ਮੈਂ ਤਾਂ ਉਹ ਵੀ ਨਹੀਂ ਦਿਆ ਕਰਦੀ। ਤੂੰ ਨਾ ਆਹ ਗੱਲ ਨਾ ਦਿਮਾਗ 'ਚ ਰੱਖ ਆਪਦੇ, ਵੀ ਇਹ ਤੇਰਾ ਵਿਆਹ ਨਹੀਂ ਹੋਇਆ, ਸਮਝੌਤਾ ਹੋਇਆ। ਨਾਲੇ ਜਿਹੜਾ ਇਹ ਤੇਰਾ ਵਿਆਹ ਨਾ ਸਮਝੌਤਾ, ਜੋ ਕੁਛ ਵੀ ਹੈਗਾ ਇਹ ਮੈਂ ਆਪਦੇ ਫਾਇਦੇ ਲਈ ਕੀਤਾ, ਤੇਰੇ ਫਾਇਦੇ ਲਈ ਨਹੀਂ ਕੀਤਾ। ਮੰਮੀ ਇਹੀ ਜੀ ਗੱਲ ਤਾਂ ਕੋਈ ਵੀ ਨਹੀਂ ਜਿਹੜਾ ਤੁਸੀਂ ਸ਼ੱਕ ਕਰ ਰਹੇ ਹੋਗੇ। ਅੱਛਾ ਹੁਣ ਤੂੰ ਜਵਾਨ ਲੜਾਏਗੀ ਮੇਰੇ ਨਾਲ? ਮੰਮੀ ਮੈਂ ਹੁਣ ਦੱਸੋ ਕੀ ਜਵਾਨ ਲੜਾ ਲਈ, ਜੇ ਚਾਹ ਪਾਣੀ ਦੀ ਗੱਲ ਹੈ ਨਾ ਤੁਸੀਂ ਆਪੇ ਦੇ ਲਿਆ ਕਰੋ। ਅੱਛਾ ਹੁਣ ਤਾਂ ਉਹ ਤਾਂ ਵੇਖੀ ਜਾਓ, ਪਹਿਲਾਂ ਤੈਨੂੰ ਹੀ ਧੱਕਾ ਦੇ ਕੇ ਕੱਢਾਂ ਘਰੋਂ ਬਾਹਰ। ਮੰਮੀ ਕੀ ਕਰ ਰਹੇ ਹੋ ਤੁਸੀਂ, ਤੁਹਾਡਾ ਦਿਮਾਗ ਖਰਾਬ ਹੋ ਗਿਆ ਤੁਹਾਡਾ? ਤੂੰ ਧੱਕੇ ਕਿਉਂ ਮਾਰ ਰਹੇ ਉਹਨੂੰ? ਨਾ ਕਿਹੜੀ ਕਰਨ ਦੀ ਤਾਂ, ਕਿਹੜੇ ਧੱਕੇ, ਕਿਹੜੀ ਮੰਮੀ। ਮੈਂ ਤੈਨੂੰ ਪਹਿਲਾਂ ਕਿਹਾ ਸੀ ਸਾਡੇ ਘਰ ਦੇ ਵਿੱਚ ਨਾ ਦਖਲਅੰਦਾਜ਼ੀ ਨਾ ਕਰੀ, ਤੈਨੂੰ ਸਿਰਫ ਸ਼ਰਾਬ ਤੱਕ ਮਤਲਬ ਹੈ ਤੇ ਸ਼ਰਾਬ ਤੈਨੂੰ ਮਿਲੀ ਜਾਂਦੀ ਹੈ ਟਾਈਮ ਸਿਰ। ਨਾਲੇ ਨਾ ਗੱਲ ਸੁਣ ਲਾ, ਤੂੰ ਭੁੱਲ ਗਿਆ ਵੀ ਇਹ ਵਿਆਹ ਨਹੀਂ ਹੈਗਾ, ਸਮਝੌਤਾ ਹੈ। ਗੱਲ ਸੁਣੋ ਮੇਰੀ, ਇਹ ਵਿਆਹ ਗਾ, ਇਹ ਸਮਝੌਤਾ, ਇਹ ਤੁਹਾਡੇ ਤੇ ਮੇਰੇ ਵਿਚਕਾਰ ਦੀ ਗੱਲ ਹੈ, ਠੀਕ ਹੈ। ਆਹ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਸਾਡਾ ਸਮਝੌਤਾ ਹੋਇਆ ਹੋਇਆ, ਦੋ ਪੰਚਾਇਤਾਂ ਦੇ ਵਿੱਚ ਮੈਂ ਬਰਾਤ ਲੈ ਗਿਆ ਸੀ, ਸਾਡੇ ਆਨੰਦ ਕਾਰਜ ਹੋਏ ਹੋਏ ਨੇ। ਇਹ ਤੁਸੀਂ ਕਿਹੜੇ ਦਾਅਵੇ ਨਾਲ ਕਹਿ ਸਕਦੇ ਹੋ ਕਿ ਸਮਝੌਤਾ? ਇਹ ਮੇਰੀ ਘਰਵਾਲੀ ਹੈ, ਅੱਜ ਤੋਂ ਬਾਅਦ ਇਹ ਮੇਰੀ ਘਰਵਾਲੀ ਹੈ ਅਤੇ ਸਾਰੀ ਜ਼ਮੀਨ ਇਹਦੇ ਨਾਂ 'ਤੇ ਹੈ। ਬੋਰੀਆ ਬਿਸਤਰਾ ਮੇਰਾ ਨਹੀਂ ਨਾ ਇਹਦਾ, ਅਸੀਂ 2 ਮਿੰਟ 'ਚ ਮੀਆਂ ਬੀਬੀ ਤੁਹਾਡਾ ਚੱਕ ਕੇ ਬਾਹਰ ਉੱਠ ਸਕਦੇ ਹਾਂ। ਹਰ ਇੱਕ ਗੱਲ ਨਾ ਆਪਣੇ ਦਿਮਾਗ 'ਚ ਬਿਠਾ ਲਓ, ਮਜ਼ਾਕ 'ਚ ਨਾ ਲਿਓ ਕਿ ਇੱਕ ਸ਼ਰਾਬੀ ਕਹਿ ਰਿਹਾ, ਅੱਜ ਮੈਨੂੰ ਹੋਸ਼ ਆਈ ਹੋਈ ਹੈ ਪੂਰੀ, ਆਹ ਗੱਲ ਮੈਂ ਆਪਣੇ ਪੂਰੇ ਹੋਸ਼ ਉਹ ਹਵਾਸ 'ਚ ਕਹਿ ਰਿਹਾ ਗਾ। ਅੱਛਾ ਹੁਣ ਤੇਰਾ ਤਰੀਕਾ ਬਦਲ ਗਿਆ ਗੱਲ ਕਰਨ ਦਾ, ਮੈਨੂੰ ਲੱਗਦਾ ਹੁਣ ਤੂੰ ਸ਼ਰਾਬ ਨਹੀਂ ਕੋਈ ਹੋਰ ਨਸ਼ਾ ਕਰਨ ਲੱਗ ਗਿਆ। ਨਾਲੇ ਨਾ ਆ ਜਿਹੜੀਆਂ ਗੱਲਾਂ ਤੂੰ ਕਰਦਾ, ਤੈਨੂੰ ਕਿਹਨੇ ਕਿਹਾ, ਕਿਹਨੇ ਤੈਨੂੰ ਉਂਗਲ ਲਾਈ ਹੈ, ਨਾ ਲੈ ਦੇ ਇੱਕ ਵਾਰੀ ਪਾੜਾ ਖੱਕ। ਕਿਹੜਾ ਨਸ਼ਾ, ਕਿਹੜੇ ਗੁਆਂਢੀ, ਕਿਹਨੇ ਚੱਕ ਦੇਣੀ ਹੈ ਮੈਨੂੰ? ਉਹ ਮੈਂ ਤਾਂ ਹੋਸ਼ 'ਚ ਹੀ ਅੱਜ ਆਇਆਂਗਾ। ਮੈਂ ਮੰਨਦਾ ਮੈਂ ਸਮਝੌਤਾ ਕਰਕੇ ਇਸ ਘਰ ਦੇ ਵਿੱਚ ਆਇਆ ਤਾਂ ਸਿਰਫ ਇੱਕ ਦਾਰੂ ਕਰਕੇ ਤੇ ਪੈਸਿਆਂ ਕਰਕੇ, ਪਰ ਜਦੋਂ ਮੈਨੂੰ ਪਤਾ ਲੱਗਿਆ ਨਾ ਇਹ ਕਰਮਜੀਤ ਮੈਨੂੰ ਮਨੇ ਮਨ ਆਪਣਾ ਪਤੀ ਸਮਝਦੀ ਹੈ, ਉਦੋਂ ਮੈਨੂੰ ਅਹਿਸਾਸ ਹੋਇਆ ਵੀ ਗੁਰਿੰਦਰ ਸਿੰਘ ਤੂੰ ਗਲਤ ਕਰ ਰਿਹਾ, ਇੱਕ ਦਾਰੂ ਕਰਕੇ ਤੂੰ ਕਿਸੇ ਦੀ ਜ਼ਿੰਦਗੀ ਖਰਾਬ ਕਰ ਰਿਹਾ ਹੈਗਾ। ਅਤੇ ਰਹੀ ਗੱਲ ਗੁਆਂਢੀਆਂ ਦੀ, ਮੈਨੂੰ ਕਿਸੇ ਨੇ ਉਂਗਲ ਨਹੀਂ ਲਾਈ, ਨਾ ਮੈਂ ਇੰਨਾ ਨਿਆਣਾ ਕਿ ਕਿਸੇ ਦੀ ਉਂਗਲ 'ਚ ਆ ਜਾਂ, ਪਰ ਹਾਂ ਇੱਕ ਗੁਆਂਢੀ ਨੇ ਸੱਚ ਜ਼ਰੂਰ ਦੱਸਿਆ ਕਿ ਇਸ ਕੁੜੀ ਨਾਲ ਕੀ ਕੁਛ ਹੁੰਦਾ ਰਿਹਾ, ਇਹਦੀ ਮਤਰੇਈ ਮਾਂ ਕੀ ਕੁਛ ਕਰਦੀ ਰਹੀ। ਗੱਲ ਸੁਣ ਲਓ, ਭਾਵੇਂ ਮੰਮੀ ਚਾਹੇ ਆਂਟੀ, ਅੱਜ ਤੋਂ ਬਾਅਦ ਅਗਰ ਮੇਰੀ ਘਰ ਵਾਲੀ ਨੂੰ
इन्ना कि भी कुछ कहता या तंग करता मेरे बुरा कोई नहीं। जे मैनू उस दिन ना पता चलता करमजीत उधर रात में जी वीडियो कॉल चलती सी मेरे दोस्त की वो चलती रह गई, मैं तो हो गया सी सैट। उन्हें दसिया मैनू कि करमजीत ने किवें तेरी सेवा की, किवें तेरे जुत्ते खोले, किवें पखा लाया, तेरी गर्मी पहुँची, तैनू पानी पिलाया, किवें तेरे सराने बैठी रही सारी रात। मम्मी उदण मैनू एहसास होया कि तू गलत कर रहा है, तू एक कुड़ी की जिंदगी खराब कर रहा है। पर अज मैनू होश है पूरा, अज इस घर तो मैं नहीं जाऊँगा, ये नहीं जाऊगी, तुम चलो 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 करो माँ जी मेरी यह माँ यह जी माँ होंगी है नहीं धक्के ना मारो। देखो जो अज ना मेरी माँ होंगी ना लोगों ने मेरे घर च बढ़ जाना दीगा, ये गल समझो। बाप भी छड़ के लंघ गया थी, माँ भी छड़ के लंघ गई थी, इन्ना नहीं पालेगा, आ जुलम ना करो इन्हों पर। देखो जी माँ तो माँ ही रही है, चाहे दी कुटे चाहे दी मारे, इनू घर तो ना कढ़ो। तू करम जी हाथ ना बन, तू बहुत हाथ जोड़ ले, तेरी सारी उम्र लंघी हाथ जोड़ दी। देखिया मम्मी किन्ना जुलम करती रही तू, ये किन्ना जुलम करती रही, पर तन्नू मैं इन्ना क टच करया तो जरिया नहीं गया। यह होंगी है धी, यह थानू अपनी माँ समझती है, जे तुसी भी ना इनू अपनी धी समझ दे रिश्ता अज चंगे घर च होना सी, चंगे खानदान च होना सी, मेरे वर्गे शराबी कबाबी बंदे नाल नहीं होना सी। मम्मी हुण भी टाइम है, इनू अपनी धी बना के ना गल ला लो। जे थोनू मेरे तो कोई इतराज है ना, मैं इस घर च नहीं रहिंदा, मैं चली जाऊँगा इत्थों, मैं समझौता करके आया सी ना, समझौता खत्म, मैं चली जाना। पर यह दरवेश नूं तंग ना करियो, मैं थोड़े मेरे हाथ बांधदा। पुत किते नहीं जाना तू, तू मेरा जमाई नहीं, मेरा पुत भी है, ये थोड़ा घर है पुत, थोड़ी जमीन है, बसो रसो हसो खेडो, मैं थोड़े नाल जो कीतियां मैं माफी चाहनी हाँ। मम्मी तुसी हाथ ना जोड़ो, माफ कर दे धीए मैनू। नहीं मम्मी जे तुसी ना होंदे ना तां अज मैं भी रुलदी फिरदी, जो कुछ हो गया मम्मी छड़ दो। अज जमीन पैसे दी लालचा ने ना पुत मेरे अखां ते पट्टी बन्नती सी, मैं की मेरे वर्गी ना अनेकां मतेर मावां जिहड़ियां इस लालच दे विच आ जांदियां। मम्मी जमीन तां मैं किदे दी दे दिंदी, पापा कहिंदे सी भी जे ना तू आ जमीन आप दे नौ रखेंगी तां तेरी जिंदगी बनी रहू। मम्मी तुसी जमीन पिछे मेरे नाल आ कुछ करदे रहे, माफ कर दे धीए मैनू, तू मेरी धी है। बस मम्मी हुण आपां रल मिल के रहो, जो भी कुछ हो गया ना छड़ दो उन्हां नूं। ते नाले मम्मी जमीन अज तो बाद सारी कबीलदारी थोड़े हाथ च रहेगी, बजुर्गों के हाथ च जिम्मेवारी सौंपदी होंदी है, साढ़े वर्गे जवाकों के हाथ जिम्मेदारी नहीं सौंपदी होंदी। जी मेरी गल सुनो, हाथ जोड़ के बेनती है शराब छड़ दो, शराब ना घर खा लेंदी है। ओहो करमजीत जदों मैनू अपनी जिंदगी जीण का तरीका ही पता लग गया, फिर मैं दारू कास तो पीनी है, मैनू मेरा परिवार ही मिल गया, मैं दारू तो की लेना। बस जी तुसी इत्थे ही रहो, मैं खुश हां। ऐ कर हुण ना वधिया जी चाह बना के मेरे पुत नूं पिया जा, ते मैं माड़ा जन्ना तेरी चाची के घरे होया वा। चलो ठीक।